एवरीवन, वेलकम टू माय चैनल। की हाल चाल है तुहाडा? उम्मीद करते हैं कि तुम सारे वधिया होंगे। एंड अज एक होर नवी रेसिपी वेरी ईजी एंड वेरी हैंडी। ਜਦੋਂ हैंडी ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਮੈਨੂੰ ਕੁਛ ਵੀ ਨਹੀਂ ਹੁੰਦਾ ਬਣਾਉਣ ਲਈ ਤਾਂ ਮੈਂ ਪਾਸਤਾ ਬਣਾ ਲੈਂਦੀ ਹਾਂ, ਅਤੇ ਉਹ ਵੀ ਆਪਣੇ ਇੰਡੀਅਨ ਸਟਾਈਲ ਮਿਕਸ ਕਰਕੇ, ਮਤਲਬ ਅੱਧਾ ਇੰਡੀਅਨ ਅੱਧਾ ਇੰਗਲਿਸ਼ ਸਟਾਈਲ। ਅਤੇ ਪਾਸਤਾ ਕਰ ਲਿਆ ਮੈਂ ਬੋਇਲ, ਅਤੇ ਉਸ ਤੋਂ ਬਾਅਦ ਮੈਂ ਬਣਾ ਰਹੀ ਹਾਂ ਇੱਕ ਗ੍ਰੇਵੀ। ਅਤੇ ਕਿਉਂਕਿ ਤੇਗਵੀਰ ਬਹੁਤ ਘੱਟ ਸਬਜ਼ੀਆਂ ਖਾਂਦਾ ਆ ਪਾਸਤੇ ਦੇ ਵਿੱਚ, ਅਤੇ ਮੈਂ ਜਿੰਨੀਆਂ ਮੇਰੇ ਤੋਂ ਸਬਜ਼ੀਆਂ ਚੌਪ ਕੀਤੀਆਂ ਥੋੜ੍ਹੀਆਂ ਜਿਹੀਆਂ ਪਈਆਂ ਸੀ, ਅਤੇ ਵਿਦ ਥੋੜ੍ਹੇ ਜਿਹੇ ਮੇਰੇ ਤੋਂ ਸੋਕਡ ਐਲਮੰਡ ਪਏ ਸੀਗੇ, ਅਤੇ ਐਲਮੰਡ ਪਾ ਲਿਆ। ਅਤੇ ਆਹ ਪਾਸਤਾ ਸੌਸ ਆ ਮੇਰੇ ਕੋਲ, ਇਹ ਵਾਲੀ ਬਹੁਤ ਯਮੀ ਲੱਗਦੀ ਹੈ। ਇਹ ਜ਼ਿਆਦਾ ਖੱਟੀ ਨਹੀਂ ਹੁੰਦੀ, ਇਹਦਾ ਟੇਸਟ ਬਹੁਤ ਵਧੀਆ ਹੈ ਪਾਸਤਾ ਸੌਸ ਦਾ। ਅਤੇ ਜੇ ਤੁਸੀਂ ਚਾਹੁੰਦੇ ਆ ਤਾਂ ਮੈਂ ਪਾਸਤਾ ਸੌਸ ਜਿਹੜੀ ਘਰ ਬਣਾਈ ਦੀ ਆ ਉਹਦੀ ਵੀ ਰੈਸਿਪੀ ਜਲਦੀ ਅਪਲੋਡ ਕਰ ਦੂੰਗੀ, ਅਤੇ ਪਲੀਜ਼ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਜੇ ਤੁਸੀਂ ਘਰ ਦੀ ਪਾਸਤਾ ਸੌਸ ਜਾਂ ਪੀਜ਼ਾ ਸੌਸ ਦੀ ਰੈਸਿਪੀ ਚਾਹੀਦੀ ਆ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸ ਸਕਦੇ ਆ। ਅਤੇ ਉਹਦੀ ਗ੍ਰੇਵੀ ਬਣਾਉਣ ਤੋਂ ਬਾਅਦ ਮੈਂ ਆਇਲ ਗਰਮ ਕੀਤਾ। ਆਇਲ ਗਰਮ ਕਰਨ ਤੋਂ ਬਾਅਦ ਮੈਂ ਜਿਹੜੀ ਗ੍ਰੇਵੀ ਬਣਾਈ ਸੀ ਸਾਰੀ ਅਤੇ ਮਿਕਸਚਰ ਉਹ ਪਾਤਾ ਮੈਂ ਆਇਲ ਵਿੱਚ। ਅਤੇ ਉਸ ਤੋਂ ਬਾਅਦ ਜਿਹੜੀ ਥੋੜ੍ਹੀ ਜਿਹੀ ਗ੍ਰੈਂਡਰ ਨੂੰ ਆਲੇ ਦੁਆਲੇ ਲੱਗੀ ਹੁੰਦੀ ਆ ਉਹ 'ਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹ ਵੀ ਨਾਲ ਹੀ ਐਡ ਕਰ ਦੂੰਗੀ, ਤਾਂ ਜੋ ਕੁਛ ਵੀ ਵੇਸਟ ਨਾ ਹੋਵੇ। ਅਤੇ ਮੈਂ ਵੇਸਟ ਬਹੁਤ ਘੱਟ ਕਰਦੀ ਹਾਂ, ਮੈਂ ਰੀਯੂਜ਼ ਬਹੁਤ ਕਰਦੀ ਹਾਂ ਚੀਜ਼ਾਂ ਨੂੰ। ਜ਼ਿਆਦਾਤਰ ਜਿੱਦਾਂ ਕਿ ਲੈਫਟ ਓਵਰ ਚੀਜ਼ਾਂ ਹੁੰਦੀਆਂ ਆ ਅਤੇ ਉਹਨੂੰ ਮੈਂ ਰੀਯੂਜ਼ ਬਹੁਤ ਵੱਖਰੇ ਤਰੀਕੇ ਨਾਲ ਕਰ ਲੈਂਦੀ ਹਾਂ। ਅਤੇ ਆਪਾਂ ਉਹਨੇ ਰੈਸਿਪੀ 'ਚ ਇੱਕ ਬੋਇਲ ਆ ਗਿਆ ਆ, ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾਉਣਾ ਆ ਕਰਕੇ। ਇਹਦੇ ਵਿੱਚ ਸਾਰਾ ਕੁਛ ਕੱਚਾ ਹੀ ਆ, ਜਿੰਨਾ ਵਧੀਆ ਪੱਕੂਗਾ ਉਨਾ ਵਧੀਆ ਟੇਸਟ ਆਊਗਾ, ਅਦਰਵਾਈਜ਼ ਥੋੜ੍ਹਾ ਜਿਹਾ ਮਤਲਬ ਕੱਚੇਪਨ ਦਾ ਟੇਸਟ ਆ ਜਾਣਾ ਆ, ਅਤੇ ਫਿਰ ਪਾਸਤਾ ਦਾ ਟੇਸਟ ਵਧੀਆ ਨਹੀਂ ਹੋਣਾ। ਅਤੇ ਇਸ ਤੋਂ ਬਾਅਦ ਮੈਂ ਥੋੜ੍ਹੀਆਂ ਜਿਹੀਆਂ ਜਸਟ ਵਨ ਕੱਪ ਕਹਿ ਸਕਦੇ ਹਾਂ ਆਪਾਂ ਸਬਜ਼ੀਆਂ ਐਡ ਕੀਤੀਆਂ ਆ, ਅਤੇ ਮੈਂ ਤੇਗਵੀਰ ਨੂੰ ਪਾਸਤਾ ਕੱਢ ਕੇ ਦੇ ਦੂੰਗੀ ਵਿੱਚੋਂ, ਅਤੇ ਕਿਉਂਕਿ ਵਿਦਾਊਟ ਸਬਜ਼ੀਆਂ ਬਿਲਕੁਲ ਵੀ ਨਹੀਂ ਖਾਧਾ ਜਾਂਦਾ ਪਾਸਤਾ। ਅਤੇ ਉਸ ਤੋਂ ਬਾਅਦ ਐਡ ਕਰਤਾ ਆ ਪਾਸਤਾ। ਡੋਂਟ ਵੈਰੀ, ਇਹ ਫਰੋਜ਼ਨ ਸਬਜ਼ੀਆਂ ਸੀਗੀਆਂ। ਵੈਸੇ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ, ਅੱਧਾ ਇੰਡੀਅਨ ਅਤੇ ਅੱਧਾ ਮੈਂ ਇੰਗਲਿਸ਼ ਸਟਾਈਲ ਨਾਲ ਪਾਸਤਾ ਬਣਾ ਰਹੀ ਹਾਂ ਇਹ। ਅਤੇ ਦੇਸੀ ਸਟਾਈਲ ਹੋ ਗਿਆ ਡਨ ਆਪਣਾ ਇੱਥੇ, ਅਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ। ਨੈਕਸਟ ਸਟੈਪ ਹੈਗਾ ਆ ਇੰਗਲਿਸ਼ ਸਟਾਈਲ, ਕਿ ਮੈਂ ਇਹਨੂੰ ਬੇਕ ਕਰਨਾ ਆ ਪਾਸਤੇ ਨੂੰ। ਅਤੇ ਇਸ ਤੋਂ ਬਾਅਦ ਮੈਂ ਐਡ ਕੀਤੀ ਹੈ ਕਰੀਮ, ਅਤੇ ਐਡ ਕਰ ਦਿਓ ਸਾਲਟ, ਅਤੇ ਜ਼ਿਆਦਾ ਪਕਾਉਣ ਦੀ ਲੋੜ ਨਹੀਂ। ਉਸ ਤੋਂ ਬਾਅਦ ਇੱਕ ਬੇਕਿੰਗ ਟਰੇ ਦੇ ਵਿੱਚ ਮੈਂ ਸਾਰਾ ਪਾਸਤਾ ਆਪਣਾ ਟਰਾਂਸਫਰ ਕਰ ਲੈਣਾ ਆ, ਅਤੇ ਇਹਦੇ ਵਿੱਚ ਟਰਾਂਸਫਰ ਕਰਨ ਤੋਂ ਬਾਅਦ ਇਹਦੇ ਉੱਤੇ ਮੈਂ ਪਾਊਂਗੀ ਥੋੜ੍ਹੀ ਜਿਹੀ ਚੀਜ਼, ਥੋੜ੍ਹੀ ਜਿਹੀ ਰੈੱਡ ਚਿੱਲੀ ਫਲੇਕਸ ਐਂਡ ਸਪਰਿੰਗ ਅਨੀਅਨ। ਜੇ ਤੁਹਾਡੇ ਕੋਲ ਸਪਰਿੰਗ ਅਨੀਅਨ ਨਹੀਂ ਹੈਗੇ ਤੁਸੀਂ ਧਨੀਆ ਵੀ ਯੂਜ਼ ਕਰ ਸਕਦੇ ਹਾਂ। ਜੇ ਤੁਹਾਡੇ ਕੋਲ ਧਨੀਆ ਵੀ ਨਹੀਂ ਹੈਗਾ ਦੈਨ ਯੂ ਕੈਨ ਯੂਜ਼ ਪਾਲਕ ਵੀ ਪਾਸਤੇ 'ਚ ਆਪਾਂ ਪਾ ਸਕਦੇ ਹਾਂ। ਜੇ ਪਾਲਕ ਵੀ ਨਹੀਂ ਹੈਗੀ ਫਿਰ ਤੁਸੀਂ ਬੇਸਲ ਯੂਜ਼ ਕਰ ਸਕਦੇ ਹਾਂ, ਦੈਟਸ ਇਟ। ਅਤੇ ਇਹ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰ ਦਿੱਤੀ ਹੈ ਚੀਜ਼ ਮੈਂ ਜ਼ਿਆਦਾ ਨਹੀਂ ਪਾਉਣੀ, ਜਸਟ ਥੋੜ੍ਹੀ ਪਾਉਣੀ ਆ। ਅਤੇ ਐਜ਼ ਯੂਜ਼ਵਲ ਜਿੱਦਾਂ ਤੁਹਾਨੂੰ ਮੈਂ ਦੱਸਿਆ ਸਪਰਿੰਗ ਅਨੀਅਨ ਅਤੇ ਥੋੜ੍ਹੀ ਜਿਹੀ ਫਲੇਕਸ ਪਾਊਂਗੀ। ਅਤੇ ਉਸ ਤੋਂ ਬਾਅਦ ਮੈਂ ਇਹਨੂੰ 200 ਡਿਗਰੀ 'ਤੇ ਬੇਕ ਕਰਨਾ ਆ, ਅਤੇ ਬੇਕ ਐਂਡ ਗ੍ਰਿਲ ਦੋਨੇ ਕਰਨੇ ਮੈਂ। ਅਤੇ ਮੈਂ ਥੋੜ੍ਹਾ ਜਿਹਾ ਐਕਸਟਰਾ ਪਾਇਆ ਸਪਰਿੰਗ ਅਨੀਅਨ ਤਾਂ ਜੋ ਦੇਖਣ ਨੂੰ ਥੋੜ੍ਹਾ ਵਧੀਆ ਲੱਗੇ, ਗ੍ਰੀਨਿਸ਼ ਜਿਹਾ ਥੋੜ੍ਹਾ ਲੱਗੇ। ਅਤੇ ਇਹਨੂੰ ਮੈਂ 10 ਤੋਂ 15 ਮਿੰਟ ਦੇ ਲਈ ਗ੍ਰਿਲ ਕਰਨ ਨੂੰ ਬੇਕ ਹੋਣ ਨੂੰ ਰੱਖ ਦੂੰਗੀ ਅਵਨ ਦੇ ਵਿੱਚ। ਅਤੇ ਹੇਅਰ ਵੀ ਗੋ, ਪਾਸਤਾ ਆਪਣਾ ਚਲ ਗਿਆ ਅਵਨ ਦੇ ਵਿੱਚ ਜਸਟ 15 ਮਿੰਟ ਹੋਰ। 15 ਮਿੰਟ ਤੋਂ ਬਾਅਦ ਉੱਪਰ ਇੰਨਾ ਸੋਹਣਾ ਕਲਰ ਆ ਜਾਂਦਾ ਹੈ ਬਰਾਊਨ, ਯੂ ਕੈਨ ਸੀ ਇਨ ਦ ਪਿਕਚਰ ਕਿੰਨਾ ਸੋਹਣਾ ਕਲਰ ਆ ਗਿਆ ਬੇਕ ਹੋ ਕੇ, ਚੀਜ਼ ਸਾਰੀ ਮੈਲਟ ਹੋ ਗਈ ਆ। ਅਤੇ ਟਰਸਟ ਮੀ ਗਾਇਜ਼ ਬਹੁਤ ਵਧੀਆ ਪਾਸਤਾ ਬਣਿਆ ਸੀ ਇਹ, ਅਤੇ ਟਰਾਈ ਜ਼ਰੂਰ ਕਰਨਾ ਇਹ ਵਾਲੀ ਰੈਸਿਪੀ। ਤੁਹਾਡੇ ਬੱਚਿਆਂ ਨੂੰ ਜਾਂ ਈਵਨ ਤੁਹਾਡੇ ਘਰ ਦੀ ਫੈਮਿਲੀ ਮੈਂਬਰ ਨੂੰ ਵੀ ਇਹ ਪਾਸਤਾ ਬਹੁਤ ਵਧੀਆ ਲੱਗਣਾ ਆ। ਇਹ ਇੱਕ ਡਿਫਰੈਂਟ ਜਿਹਾ ਟੇਸਟ ਆਉਂਦਾ ਇਹਦੇ ਵਿੱਚ, ਜਿੱਦਾਂ ਕਿ ਆਪਾਂ ਐਲਮੰਡ ਵੀ ਪਾਏ ਹੋ ਨਾ, ਅਤੇ ਐਲਮੰਡ ਨਾਲ ਥਿੱਕ ਜਿਹੀ ਗ੍ਰੇਵੀ ਬਣ ਜਾਂਦੀ ਆ, ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਆ। ਅਤੇ ਥੈਂਕ ਯੂ ਫॉर ਵਾਚਿੰਗ, ਸੀ ਯੂ, ਟੇਕ ਕੇਅਰ, ਬਾਏ ਬਾਏ।